सत श्री अकाल जी सारिआं नूं। ते पंजाब दा मौसम हुण हो गया जी ठंडा। काफ़ी पहलां गर्मी पई सी ते ये मौसम जिहड़ा वा ठंडा हो गया वा ते बदल जिहड़े आ फिर छा गए ने ते मक्की ते साइलेज दा काम जिहड़ा हुण ठप हो गया वा। चलो झोना लगन दा काम जिहड़ा वा चालू आ। चलो धान दी फसल जो है वो लग रही है, लेकिन मक्की दा साइलेज जो हम डाल मक्की दा साइलेज जोड़ा असी पा रहे सीगे अपनियां गावां वास्ते वो हुण बंद हो गया इस टाइम काम। ते आज दी वीडियो दा टॉपिक हैगा वा कि जे साडे कोल अपनी जमीन ना होवे ते की असी डेयरी फार्मिंग कर सकते हैं। सो देखिए, डेयरी फार्मिंग एक एहो जिहा धंधा वा जिहदे विच शैड बनाउण वास्ते भी तुहानूं जमीन चाहीदी आ, क्योंकि जे जमीन होगी तो तां ही जिहड़ा वा शैड बनेगा। जे शैड नहीं होणगे तो जिहड़ियां गावां ने जिन्हां तों तुसीं कमाई करना चाहुंदे हो, जिन्हां तों तुसीं अपना धंधा चलाउणा चाहुंदे हो, तो वह जिहड़ियां गावां ने, क्योंकि जिहड़ियां गावां ने उहनां नूं असीं किले ते बन के उन्हां कोलों असी प्रॉफिट नहीं लै सकते। सो सब तो पहला तो जी डेयरी फार्मिंग करन बारे सोच रहे हो तो पहला मैनेजमेंट करो कि गावां नूं किन्नी जगह चाहीदी आ, उन्हां दा शैड तैयार करो, उन्हां दियां जिहड़ा साइलेज पाउणा आ उहदे वास्ते पिट्टां रेडी करो। प्लस जे तुसीं साइलेज मुल भी लैणा चाहुंदे हो तो पर साइलेज मुल लै के रखण वास्ते भी जगह होनी चाहीदी आ। सो शैड बनने वास्ते भी जगह होनी चाहिए आ, साइलेज रखने वास्ते भी जगह होनी चाहिए आ, गावां नूं कंफर्टेबल रखने वास्ते शैड खुले ते हवादार होने चाहिए ने, क्योंकि जिहड़ियां गावां हुंदियां ने इह गर्मियां दा मौसम जिहड़ा वा ओह ज़्यादा टैंपरेचर नहीं चलदियां, ते जिन्ना ही इन्हां नूं वधिया कंफर्टेबल ते खुली डुली जिहड़ी रहन सहन दी जगह दित्ती जाएगी, जिन्नियां इह कंफर्टेबल रहणगियां उन्ना ही ज़्यादा प्रॉफिट दिंदियां ने। सो जमीन तो बिना डेयरी फार्मिंग जिहड़ी आ ओह सोचनी थोड़ी औखी जी लगदी आ। ते कोई भी मेरे ख्याल नाल जिन्ने भी मैं अज तक डेयरी फार्मा नाल जिन्हां नाल साडा संपर्क आ, ते कोई भी ऐसा डेयरी फार्म नहीं आ जिन्हां दी जमीन जिहड़ी आ ना होवे, हर एक कोल अपनी थोड़ी बहुती जमीन जिहड़ी आ ओह है ही आ। सो साडे कोलों भी जिहड़े डेयरी फार्मिंग साडे 180 एनीमल ने टोटल हुण इस टाइम, तो साढ़े अपने जड़े आ 16 किले ही ने बहाई वाले, तो जी बाकी जड़ा असी समान आ बाजार चो ही लेने, जिमें साइलेज आसी मक्की बाजार चो खरीदी सी, क्योंकि 180 एनीमल का फॉर्डर जड़ा वा वह बहुत चाहिए होंगे, तो अपने तो किन्ने क निकल आने होंगे 16 किलिया चो। सो बाकी टोटल असी 60 तो प्लस जमीन की असी वाही करते हैं, बाकी साड़ी सारी जमीन लीज दे। सो सरवाइव करन वास्ते जमीन तो बिना जे तुसी फार्मिंग करना चाहुंदे हो तो कर सकते हो, पर उहदे वास्ते तुहानू अपनी मैनेजमेंट करनी पएगी, उहदे वास्ते इनवैसटमेंट करनी पएगी। प्लस जिथे भी तुसी शैड बनाउणा वा वो इस जगह ते बनाउणा वा, थोड़ी खुली जगह होनी चाहीदी शैड बनाउण वाली, क्योंकि वहेलियां दे अंदर जिहड़ियां गावां वो पलदियां नहीं, उहनां नूं खुल्ला वातावरण चाहीदा सरवाइव करने वास्ते, तां ही तुसीं प्रॉफिट विच रहोगे। नहीं तो जे गावां नूं असीं बन के खवावांगे जां खोल अपनी मर्जी नाल, जे उह नहीं खाणगियां तो वह प्रॉफिट नहीं दिंदियां, जे बज्जियां रहणगियां अपनी मर्जी नाल असीं खोल के पानी पियावांगे तो वह स्ट्रैस विच चली जांदियां ने, इन्ना परफॉर्म नहीं करदियां जिन्ना उन्हां ने करना हुंदा। सो जिवें कि दस्सिया मैं तुहानूं पहलां ही कि जमीन जिहड़ी आ उह थोड़ी भी होवे तो चलूगा, क्योंकि सारा समान तो असी बाहरों ही खरीदना हुंदा वा, वंड भी असी बाहरों ही लैने आ, पट्ठा भी असी जिहड़ा वा उह किसान भरावां नूं कह के बजा लईदा आ, उहनां कोलों मतलब परचेज कर लईदा बाद विच। सो फीड वगैरह भी असी जिहड़ी आ उह फैक्ट्री तो ही लैणी हुंदी आ। सो चुकंदर दा साइलेज भी जिहड़ा वा उह भी फैक्ट्रियां तो ही मिलदा आ। इस तों इलावा जिहड़ा हे आ हेलज आ इह असीं खुद तैयार करदे आ। सो जे जमीन तो बिना भी तुसी फार्मिंग करनी आ ते कर सकते हो, क्योंकि सारा कुछ तो बाजार चो मिल जाता, पर उहदे वास्ते तुहानू मेहनत ते स्ट्रगल ज़्यादा करनी पैनी आ। ते प्लस उन्नी क जमीन जरूर होनी चाहीदी आ जिहदे विच तुसी शैड बनाउणे आ। शैड बनाउण तो इलावा जिथे तुसी गावां दा गोबर रखना, मतलब गोबर
ਤੇ ਜਿਹੜਾ ਪਿਸ਼ਾਬ ਜਾਣਾ ਹੁੰਦਾ ਵਾ ਉਹਦੇ ਵਾਸਤੇ ਵੀ ਜਗ੍ਹਾ ਚਾਹੀਦੀ ਹੈ ਨਾ। ਇਹ ਨਹੀਂ ਕਿ ਐਨੀਮਲ ਰੱਖ ਲੈਣੇ ਆ ਅਤੇ ਗੋਬਰ ਦੀ ਨਿਕਾਸੀ ਨਹੀਂ ਹੋਊਗੀ ਅਤੇ ਫਿਰ ਜਿਹੜਾ ਫਾਰਮ ਆ ਉਹਦੇ ਵਿੱਚ ਗੰਦਗੀ ਹੋਊਗੀ, ਗੰਦਗੀ ਹੋਊਗੀ ਅਤੇ ਜਿਹੜੀਆਂ ਸਾਡੀਆਂ ਗਾਵਾਂ ਨੇ ਪਸ਼ੂ ਨੇ ਉਹ ਬਿਮਾਰ ਹੋਣਗੇ। ਜ਼ਮੀਨ ਤੋਂ ਬਿਨਾਂ ਵੀ ਫਾਰਮਿੰਗ ਕਰ ਹੀ ਸਕਦੇ ਹਾਂ, ਐਡੀ ਕੋਈ ਗੱਲ ਨਹੀਂ ਆ। ਬਾਜ਼ਾਰ ਵਿੱਚੋਂ ਖਰੀਦ ਕੇ ਵੀ ਸਰਵਾਈਵ ਹੋ ਸਕਦਾ ਆ, ਪਰ ਜੋ ਅਸੀਂ ਲਿਖਤੀ ਕਲਮ ਨਾਲ ਲਿਖ ਕੇ ਕਹਿ ਦਿੰਦੇ ਹਾਂ ਨਾ ਕਿ ਇੰਨੇ ਲੀਟਰ ਵਾਲੀ ਸਾਡੀ ਗਾਂ ਹੋਊਗੀ, ਇੰਨਾ ਸਾਨੂੰ ਪ੍ਰੋਫਿਟ ਆ ਜਾਏਗਾ, ਇੰਨੀਆਂ ਗਾਵਾਂ ਤੋਂ ਸਾਨੂੰ ਇੰਨਾ ਪ੍ਰੋਫਿਟ ਹੋ ਜਾਏਗਾ, ਅਤੇ ਸੋ ਇਹ ਸਭ ਕੁਝ ਨਹੀਂ ਹੁੰਦਾ। ਕਰਨੀ ਅਤੇ ਕਥਨੀ ਵਿੱਚ ਬਹੁਤ ਫਰਕ ਹੁੰਦਾ ਜੇ ਇਹ ਸਭ ਸੋਚ ਵਿਚਾਰ ਕੇ ਤੁਸੀਂ ਇਸ ਧੰਦੇ ਵਿੱਚ ਆਇਓ। ਪਲੱਸ ਇਸ ਧੰਦੇ ਵਿੱਚ ਆਉਣ ਲਈ ਤੁਹਾਨੂੰ ਪਹਿਲਾਂ ਨੌਲੇਜ ਹੋਣੀ ਚਾਹੀਦੀ ਆ ਇਹਦੇ ਬਾਰੇ ਪੂਰੀ, ਅਤੇ ਨਾਲ ਵੈਸੇ ਤਾਂ ਇਹ ਜਿਹੜਾ ਕਿੱਤਾ ਆ ਇੱਕ ਇਹੋ ਜਿਹਾ ਕਿੱਤਾ ਆ ਜਿਵੇਂ ਅਸੀਂ ਆਪਣੀਆਂ 7 ਗਾਵਾਂ ਤੋਂ ਹੀ ਸ਼ੁਰੂ ਕੀਤਾ ਸੀਗਾ, ਅਤੇ ਹੌਲੀ ਹੌਲੀ ਸਰਵਾਈਵ ਕਰਕੇ ਅਸੀਂ ਇਸ ਕਿੱਤੇ ਦੇ ਨਾਲ ਸਾਰੀ ਮਸ਼ੀਨਰੀ ਵੀ ਖਰੀਦੀ ਆ, ਬਹੁਤ ਵਧੀਆ ਸ਼ੈੱਡ ਵੀ ਤਿਆਰ ਕੀਤੇ ਨੇ, ਅਤੇ ਆਪਣੀਆਂ ਗਾਵਾਂ ਨੂੰ ਹਰ ਕੰਫਰਟੇਬਲ ਜਿਹੜਾ ਵਾ ਉਹ ਦਿੱਤਾ ਆ ਇਹਨਾਂ ਨੂੰ। ਸੋ ਇਹ ਨਹੀਂ ਆ ਕਿ ਤੁਸੀਂ ਸਰਵਾਈਵ ਨਹੀਂ ਕਰ ਸਕੋਗੇ, ਕਰ ਸਕੋਗੇ, ਜ਼ਰੂਰ ਕਰ ਸਕੋਗੇ, ਪਰ ਉਹਦੇ ਉੱਤੇ ਤੁਹਾਨੂੰ ਇੱਕ ਵੱਖਰੀ ਮੈਨੇਜਮੈਂਟ ਕਰਨੀ ਪਏਗੀ, ਵੱਖਰਾ ਇਹਦੇ ਉੱਤੇ ਤੁਹਾਨੂੰ ਇੱਕ ਪਹਿਲੇ ਸੋਚ ਵਿਚਾਰ ਕਰਕੇ ਇੱਕ ਪਲੈਨਿੰਗ ਦੇ ਨਾਲ ਤੁਹਾਨੂੰ ਇਹ ਖੇਤਰ ਵਿੱਚ ਆਉਣਾ ਪਏਗਾ, ਅਤੇ ਫਿਰ ਤੁਸੀਂ ਬਿਲਕੁਲ ਇਹ ਡੇਅਰੀ ਖੇਤੀ ਦਾ ਧੰਦਾ ਕਰ ਸਕਦੇ ਹੋ। ਪਲੱਸ ਤੁਹਾਡੀ ਥੋੜ੍ਹੀ ਬਹੁਤੀ ਜ਼ਮੀਨ ਜਿਹੜੀ ਆ ਉਹ ਹੋਣੀ ਜ਼ਰੂਰੀ ਆ, ਕਿਉਂਕਿ ਜਿਹੜੇ ਸ਼ੈੱਡ ਨੇ ਇਹ ਜ਼ਮੀਨ ਇਹਨਾਂ ਨੂੰ ਬਣਨ ਵਾਸਤੇ ਵੀ ਜਗ੍ਹਾ ਚਾਹੀਦੀ ਆ। ਪਲੱਸ ਜਿਹੜਾ ਗਾਵਾਂ ਦਾ ਗੋਬਰ ਪਿਸ਼ਾਬ ਜਾਂਦਾ ਹੈ ਜਾਂ ਇਹਨਾਂ ਦੇ ਨਾਲ ਪਾਣੀ ਦਾ ਨਿਕਾਸ, ਮਤਲਬ ਜਿਹੜੀ ਇਹਨਾਂ ਦੀ ਗੋਬਰ ਪਿਸ਼ਾਬ ਰੱਖਣ ਦੀ ਥਾਂ ਵਾ ਉਹ ਵੀ ਹੋਣੀ ਚਾਹੀਦੀ ਹੈ। ਸੋ ਇਸ ਖੇਤਰ ਵਿੱਚ ਆਉਣ ਲਈ ਤੁਹਾਨੂੰ ਪੂਰੀ ਫੁੱਲ ਪਲੈਨਿੰਗ ਦੇ ਨਾਲ ਆਉਣਾ ਪਏਗਾ ਕਿ ਕਿੰਨੇ ਪਸ਼ੂ ਲੈਣੇ ਆ, ਕਿੰਨੇ ਪਸ਼ੂਆਂ ਵਾਸਤੇ ਤੁਸੀਂ ਕਿੰਨਾ ਵੱਡਾ ਸ਼ੈੱਡ ਤਿਆਰ ਕਰਨਾ ਵਾ, ਉਹਦੇ ਵਾਸਤੇ ਇਨਵੈਸਟਮੈਂਟ ਕਰਨੀ ਪਏਗੀ, ਉਹਦਾ ਸਾਈਲੇਜ ਕਿੰਨਾ ਹੋਣਾ ਪਹਿਲਾਂ ਸਾਈਲੇਜ ਹੋਣਾ ਚਾਹੀਦਾ, ਕਿਉਂਕਿ ਜਿਹੜੇ ਦੁੱਧ ਦੇਣ ਵਾਲੇ ਪਸ਼ੂ ਹੁੰਦੇ ਨੇ ਉਹ ਹਰੇ ਚਾਰੇ 'ਤੇ ਨਹੀਂ ਸਾਈਲੇਜ 'ਤੇ ਸਰਵਾਈਵ ਕਰਦੇ ਨੇ, ਸਾਈਲੇਜ ਦੇ ਨਾਲ ਹੀ ਜ਼ਿਆਦਾ ਪ੍ਰੋਫਿਟ ਦਿੰਦੇ ਨੇ। ਸੋ ਗਾਵਾਂ ਦੇ ਰਹਿਣ ਸਹਿਣ ਦੇ ਸ਼ੈੱਡਾਂ ਤੋਂ ਇਲਾਵਾ ਇਹਨਾਂ ਦਾ ਗੋਬਰ ਅਤੇ ਮਲ ਮੂਤਰ ਦੀ ਜਗ੍ਹਾ ਵੀ ਹੋਣੀ ਚਾਹੀਦੀ ਹੈ, ਜਿਵੇਂ ਅਸੀਂ ਦੋਨਾਂ ਸ਼ੈੱਡਾਂ ਦੇ ਵਿੱਚ ਇਹਨਾਂ ਦੇ ਵੇਸਟ ਜਿਹੜਾ ਗੋਬਰ ਆ ਪਿਸ਼ਾਬ ਆ ਉਹਨਾਂ ਦੀ ਜਗ੍ਹਾ ਬਣੀ ਹੋਈ ਆ, ਅਤੇ ਪਿੱਟਾਂ ਬਣੀਆਂ ਹੋਈਆਂ ਨੇ, ਗੋਬਰ ਪਿੱਟ ਬਣੇ ਹੋਏ ਨੇ ਜਿਨ੍ਹਾਂ 'ਚ ਗੋਬਰ ਅਤੇ ਪਿਸ਼ਾਬ ਵਗੈਰਾ ਗਾਵਾਂ ਦਾ ਜਾਂਦਾ, ਇੱਧਰ ਨਾਲੇ ਬਣੇ ਆ, ਸਕ੍ਰੈਪਰ ਲੱਗੇ ਹੋਏ ਨੇ, ਅਤੇ ਉਹਨੂੰ ਉੱਠੋਂ ਬਾਹਰ ਨਿਕਾਸੀ ਕਰਨ ਵਾਸਤੇ ਵੀ ਜਿਹੜਾ ਵਾ ਉਹ ਵਧੀਆ ਪ੍ਰਬੰਧ ਹੋਣਾ ਚਾਹੀਦਾ ਵਾ। ਸੋ ਇਹ ਧੰਦਾ ਤੁਸੀਂ ਕਰ ਸਕਦੇ ਹੋ ਇੱਕ ਵਧੀਆ ਇਨਵੈਸਟਮੈਂਟ ਦੇ ਨਾਲ ਕਰ ਸਕਦੇ ਹੋ, ਛੋਟੇ ਕੰਮ ਤੋਂ ਜਾ ਕੇ ਉੱਪਰ ਤੁਸੀਂ ਵੱਡਾ ਕੰਮ ਕਰ ਸਕਦੇ ਹੋ, ਪਰ ਥੋੜ੍ਹੀ ਜ਼ਮੀਨ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਜ਼ਮੀਨ ਤੋਂ ਬਿਨਾਂ ਨਾ ਤਾਂ ਸ਼ੈੱਡ ਬਣਨੇ ਨੇ ਅਤੇ ਨਾ ਹੀ ਗਾਵਾਂ ਦੇ ਸਾਈਲੇਜ ਵਾਸਤੇ ਪਿੱਟਾਂ, ਅਤੇ ਬਾਕੀ ਜਿਹੜਾ ਵਾ ਜਿੰਨੇ ਵੱਡਾ ਫਾਰਮ ਹੋਈ ਜਾਂਦਾ ਵਾ ਕਿਸੇ ਵੀ ਫਾਰਮਰ ਕੋਲੋਂ ਆਪਣਾ ਇੰਨੀ ਜ਼ਮੀਨ ਨਹੀਂ ਹੁੰਦੀ ਕਿ ਉਹ ਆਪਣੇ ਫਾਰਮ ਨੂੰ ਖੁਦ ਹੀ ਸਰਵਾਈਵ ਕਰਵਾਏ, ਉਹਨੂੰ ਬਾਜ਼ਾਰ ਵਿੱਚੋਂ ਹਰ ਚੀਜ਼ ਮਿਲ ਜਾਂਦੀ ਆ, ਮਸ਼ੀਨਰੀਆਂ ਵੀ ਮਿਲ ਜਾਂਦੀਆਂ ਵਾ, ਬਸ ਪੈਸੇ ਦੀ ਲੋੜ ਆ, ਪੈਸਾ ਹੋਣਾ ਚਾਹੀਦਾ ਵਾ, ਅਤੇ ਤੁਸੀਂ ਕੀ ਨਹੀਂ ਕਰ ਸਕਦੇ, ਸਭ ਕੁਝ ਹੋ ਜਾਂਦਾ ਆ, ਬਸ ਹਿੰਮਤ ਨਹੀਂ ਛੱਡਣੀ। ਜੇ ਇਹ ਕੰਮ ਸ਼ੁਰੂ ਕਰਨਾ ਤਾਂ ਤੁਹਾਨੂੰ ਬਹੁਤ ਸਖਤ ਮਿਹਨਤ ਕਰਨੀ ਪਏਗੀ, ਹਿੰਮਤ ਅਤੇ ਦ੍ਰਿੜਤਾ ਨਾਲ ਇਹ ਜਿਹੜਾ ਕੰਮ ਆ ਉਹ ਕਰਨਾ ਪਵੇਗਾ। ਸੋ ਬਿਨਾਂ ਜ਼ਮੀਨ ਤੋਂ ਅਸੰਭਵ, ਬਿਨਾਂ ਜ਼ਮੀਨ ਤੋਂ ਇਸ ਕੰਮ ਵਿੱਚ ਆਉਣਾ ਅਸੰਭਵ ਜਿਹਾ ਲੱਗਦਾ ਆ, ਪਰ ਮੁਸ਼ਕਲ ਨਹੀਂ। ਇਸ ਗੱਲ ਇਹ ਆ ਕਿ ਤੁਹਾਨੂੰ ਜ਼ਿਆਦਾ ਮਿਹਨਤ ਕਰਨੀ ਪਊਗੀ, ਅਤੇ ਪਲੱਸ ਜੋ ਅਸੀਂ ਸੋਚਦੇ ਹਾਂ ਨਾ ਕਿ ਜਿਵੇਂ ਅਸੀਂ 5 ਗਾਵਾਂ ਲੈਣ ਦੀਆਂ ਉਹ 30 ਲੀਟਰ ਦੁੱਧ ਦੇਣਗੀਆਂ ਅਤੇ ਸਾਡਾ ਇੰਨਾ ਦੁੱਧ ਜਾਏਗਾ, ਇੰਨੇ ਰੇਟ ਨਾਲ ਲੱਗ ਜਾਏਗਾ, ਇੰਨੀ ਇਨਕਮ ਹੋ ਜੂਗੀ, ਇਵੇਂ ਦਾ ਕੁਝ ਨਹੀਂ ਹੁੰਦਾ, ਕਿਉਂਕਿ ਜੋ ਪ੍ਰੈਕਟੀਕਲ ਹੈ ਨਾ ਉਹ ਅਲੱਗ ਹੁੰਦਾ ਆ, ਜੋ ਅਸੀਂ ਕਰਦੇ ਹਾਂ ਉਹ ਅਲੱਗ ਹੁੰਦਾ ਵਾ, ਅਤੇ ਜੋ ਲਿਖ ਕੇ ਅਸੀਂ ਹਿਸਾਬ ਲਾ ਕੇ ਕਰਦੇ ਹਾਂ ਉਹ ਵੱਖਰਾ ਹੁੰਦਾ ਵਾ। ਕਈ ਵਾਰ ਕੀ ਹੁੰਦਾ ਵਾ, ਜਦੋਂ ਅਸੀਂ ਫਾਰਮ ਸ਼ੁਰੂ ਕੀਤਾ ਸੀਗਾ ਅਤੇ ਅਸੀਂ 2 ਜਰਸੀ ਗਾਵਾਂ ਸੁੰਦਰ ਨਗਰ ਤੋਂ ਲੈ ਕੇ ਆਏ ਸੀ, ਅਤੇ ਸਾਡੀ 1 ਜਰਸੀ ਗਾਂ ਆਉਂਦਿਆਂ ਹੀ ਉਹਦੀ ਡੈਥ ਹੋ ਗਈ, ਅਤੇ ਅਸੀਂ ਵੀ ਸੋਚਦੇ ਸੀ ਕਿ ਅਸੀਂ 30-30 ਲੀਟਰ ਵਾਲੀਆਂ ਜਰਸੀ ਗਾਵਾਂ ਲੈਣ ਦੀਆਂ, 60 ਲੀਟਰ ਦੁੱਧ ਦੇ ਦਿੱਤਾ ਅਤੇ ਉਹਦੇ ਤੁਹਾਨੂੰ ਇੰਨਾ ਬਚ ਜਾਣਾ, ਇੰਨਾ ਬਚ ਜਾਣਾ, ਫਿਰ ਇਵੇਂ ਦਾ ਨਹੀਂ ਹੋਇਆ, ਕਿਉਂਕਿ ਉਹ ਗਾਂ ਸਾਡੀ ਬਿਮਾਰ ਹੋ ਗਈ, ਉਹਨੂੰ ਬੰਨ ਪੈ ਗਿਆ ਅਤੇ ਉਹਦੀ 3 ਦਿਨਾਂ ਬਾਅਦ ਡੈਥ ਹੋ ਗਈ। ਸੋ ਜੋ ਅਸੀਂ ਕਈ ਵਾਰ ਉਹ ਚੀਜ਼ ਬਾਰੇ ਸੋਚਦੇ ਨਹੀਂ ਹਾਂ ਜੋ ਹੋ ਜਾਂਦਾ ਆ,
ਸੋ ਜੋ ਰਿਟਰਨ ਵਿੱਚ ਹੁੰਦਾ ਆ, ਜੋ ਰਿਟਰਨ ਵਿੱਚ ਅਸੀਂ ਸੋਚਦੇ ਹਾਂ ਉਵੇਂ ਦਾ ਹੁੰਦਾ ਨਹੀਂ ਆ।